ਇਹ 3200 crore ਦਾ ਇਹਨਾਂ ਨੇ ਦਿੱਤਾ ਆਪਣਾ ਜੋ ਇਹ ਹੈ ਦਿਸ ਸਬਸਿਡੀ, ਮੈਂ ਤਾਂ 9700 crore ਦੇ ਰਿਹਾ ਸਬਸਿਡੀ। ਸੋ ਐਂਡ ਸਾਡੀ ਆਬਾਦੀ ਦਾ ਫਰਕ ਨਹੀਂ ਜ਼ਿਆਦਾ, ਦਿੱਲੀ ਦੀ ਆਬਾਦੀ ਹੈ 2 crore, ਮੇਰੀ 3 crore। ਸੋ ਇਟਸ ਵੈਰੀ ਸਮਾਲ, ਲੇਕਿਨ ਜਿਹੜੀ ਕੰਟਰੀਬਿਊਸ਼ਨ ਅਸੀਂ ਕਰ ਰਹੇ ਹਾਂ, ਜੋ ਸਾਰੇ ਮੇਰੇ ਕਿਸਾਨਾਂ ਨੂੰ ਫਰੀ, ਮੇਰੀ ਸਾਰੀ ਗਰੀਬ ਜਨਤਾ ਨੂੰ ਫਰੀ ਪਾਣੀ 200 ਔਰ ਬਿਜਲੀ ਫਰੀ 200 unit ਤੱਕ, ਸਾਰਾ ਕੁਛ ਜੋ ਇਹ ਕਰ ਰਿਹਾ ਉਹ ਅਸੀਂ ਪਹਿਲਾਂ ਤੋਂ ਹੀ ਕਰ ਰਹੇ ਹਾਂ। ਕਿੰਨੀਆਂ ਸੀਟਾਂ ਦਿੱਲੀ ਤੁਹਾਨੂੰ ਲੱਗਦਾ ਇਸ ਵਾਰ ਕਾਂਗਰਸ ਪਾਰਟੀ ਦੇ ਲੈਣਾ? ਨਹੀਂ ਨਾਮ ਨਹੀਂ ਮੈਨੂੰ ਪਤਾ, ਮੈਂ ਲੈ ਸਕਾਂ, ਲੇਕਿਨ ਇਹ ਮੈਨੂੰ ਮਾਲੂਮ ਹੈ ਕਿ ਕਾਂਗਰਸ ਪਾਰਟੀ ਕੀ ਯਹਾਂ ਪੋਜੀਸ਼ਨ ਅੱਛੀ ਹੋਗੀ ਦਿੱਲੀ ਮੇਂ, ਔਰ ਹਮਾਰੀ ਸਰਕਾਰ ਪੇ ਹਮ ਜ਼ਰੂਰ ਪੂਰੀ, ਹਮਾਰਾ ਦਾਵਾ ਹੈ ਕਿ ਹਮ ਬਣਾਏਗੇ। ਸਰ, ਬੀਜੇਪੀ ਸ਼ਾਹੀਨ ਬਾਗ ਕਾ ਮੁੱਦਾ ਉਠਾ ਰਹੀ ਹੈ, ਪੋਲਰਾਈਜੇਸ਼ਨ ਤੱਕ ਕੀ ਕੋਸ਼ਿਸ਼ ਕੀ ਜਾ ਰਹੀ ਹੈ, ਆਪਕੋ ਲਗਤਾ ਹੈ ਕਾਮਯਾਬੀ ਹਾਸਿਲ ਹੋਗੀ? ਦੇਖੀਏ, ਸਾਰਾ ਹਿੰਦੁਸਤਾਨ ਅੱਜ ਦੁਖੀ ਹੈ ਜਿਸ ਤਰੀਕੇ ਸੇ ਇਹ ਕੰਮ ਚੱਲ ਰਿਹਾ ਹੈ। ਅੱਜ ਸਾਰੀ ਯੂਨੀਵਰਸਿਟੀਜ਼ ਮੇਂ ਝਗੜੇ ਚੱਲ ਰਹੇ ਹੈ, ਔਰ ਇਹ ਜੋ ਨਯਾ ਇਹਨੇ ਕਾਮ ਸ਼ੁਰੂ ਕਰ ਦਿਆ, ਕੋਈ ਪਸੰਦ ਨਹੀਂ ਕਰਤਾ ਇਸ ਬਾਤ ਕੋ, ਯੇ ਹਿੰਦੁਸਤਾਨ ਤੋੜਨੇ ਕੀ ਬਾਤੇਂ ਕਰ ਰਹੀ ਹੈ, ਜੋੜਨੇ ਕੀ ਬਾਤੇਂ ਨਹੀਂ ਹੈ। ਸਰ, ਸਰ ਅਕਾਲੀ ਦਲ ਆਰੋਪ ਲਗਾ ਰਹੀ ਹੈ ਕਿ ਕਾਂਗਰਸ SGPC ਕੋ ਖਤਮ ਕਰਨੇ ਕੀ ਸਾਜ਼ਿਸ਼ ਵਿੱਚ ਹੈ। ਨਹੀਂ, ਯੇ ਨਹੀਂ ਆਰੋਪ ਲਗਾ ਰਹੀ ਹੈ, ਆਰੋਪ ਲਗਾ ਰਹੀ ਹੈ ਕਿ ਮੈਨੇ ਇਹ ਫੈਸਲਾ ਕੀਆ ਹੈ ਕਿ ਹਮਾਰੀ ਪਾਰਟੀ ਪੰਜਾਬ ਜੋ SGPC ਹੈ, ਹਰ SGPC ਆਪਣੀ ਸਟੇਟ ਕਾ ਹੋਤਾ ਹੈ, ਬਿਹਾਰ ਕਾ ਆਪਣਾ ਹੈ ਪਟਨਾ ਸਾਹਿਬ ਮੇਂ, ਮਹਾਰਾਸ਼ਟਰ ਕਾ ਆਪਣਾ ਹੈ, ਤੋ ਹਰ ਸਟੇਟ ਪਹਿਲੇ ਤੋ ਹਰਿਆਣਾ ਇੱਕ ਹਿੱਸਾ ਥਾ ਕਾਂਗਰਸ ਕਾ, ਪੰਜਾਬ ਕਾ, ਅਬ ਅਲੱਗ ਹੋ ਗਿਆ, ਜਬ ਅਲੱਗ ਹੋ ਗਿਆ ਉਨਕਾ ਪੂਰਾ ਅਧਿਕਾਰ ਹੈ ਕਿ ਉਹ ਆਪਣਾ SGPC ਆਪਣੀ ਬਣਾਏ, ਇਨਕੋ ਤਕਲੀਫ ਹੋ ਰਹੀ ਹੈ। ਸਰ, ਇੱਕ ਆਖਰੀ ਪ੍ਰਸ਼ਨ, ਆਪਣੇ ਹਰਾਇਆ ਅਰਵਿੰਦ ਕੇਜਰੀਵਾਲ ਕੋ ਪੰਜਾਬ ਮੇਂ, ਕੋਈ ਨੁਸਖਾ ਦੇਣਾ ਚਾਹੇਂਗੇ ਕਿ ਇਹ ਕਿਆ ਤਰਕੀਬ ਥੀ ਜਿਸਸੇ ਜੀਤ ਨਿਸ਼ਚਿਤ ਹੋ ਗਈ? ਇਹ ਤੋ ਬਾਤੇਂ ਜ਼ਿਆਦਾ ਕਰਤੇ ਹੈ, ਇਹ ਜੋ ਪਹਿਲੇ ਬਾਰ ਇਨਕੀ ਪਬਲਿਸਿਟੀ ਕਰਨੇ ਕਾ ਢੰਗ ਹੈ, ਜਿਸ ਤਰੀਕੇ ਸੇ ਇਹਨੋਨੇ ਕਹਿ ਦਿਆ, ਜਬ ਹਮ ਚੋਣ ਮੇਂ ਪੜੇ ਤੋ ਲਗਤਾ ਥਾ ਕਿ ਇਤਨੀ ਆਵਾਜ਼ ਉਠਾ ਰਹੇ ਹੈ ਇਹ ਆਪਣੀ, ਕਿ ਹਮਾਰਾ ਤਾਂ ਸਫਾਇਆ ਹੋ ਜਾਏਗਾ, ਸਫਾਇਆ ਉਨਕਾ ਹੋ ਗਿਆ। ਸੋ ਇਟਸ ਜਸਟ ਉਨਕੋ ਇਹ ਬਾਤੇਂ ਕਰਨੇ ਕਾ ਕੋਈ ਢੰਗ ਹੈ ਬਸ। ਸਰ, ਅੰਮ੍ਰਿਤਸਰ ਚ ਜਿਹੜਾ ਹੋਇਆ ਡਰੱਗ ਵਾਲਾ, ਉਹਦੇ ਵਿੱਚ ਲੀਡਰਾਂ ਦਾ ਵੀ ਕਹਿਣਾ, ਅੰਮ੍ਰਿਤਸਰ ਡਰੱਗ ਮਾਮਲੇ ਚ ਲੀਡਰਾਂ ਦਾ ਕਨੈਕਸ਼ਨ ਵੀ ਇੱਕ ਨਜ਼ਰ ਆ ਰਿਹਾ, ਕਾਂਗਰਸ ਦੇ ਅਕਾਲੀ ਦੇ ਲੀਡਰਾਂ ਦੇ ਵੀ ਆਰੋਪ ਲੱਗ ਰਹੇ ਨੇ? ਇਹ ਤਾਂ ਹੁਣ ਜਦ ਤੱਕ ਇਨਵੈਸਟੀਗੇਸ਼ਨ ਪੂਰੀ ਨਹੀਂ ਹੋਏਗੀ ਆਈ ਕਾਨ ਮੇਕ ਅ ਸਟੇਟਮੈਂਟ, ਲੇਕਿਨ ਪੁਲਿਸ ਹਮਾਰੀ ਸਪੈਸ਼ਲ ਟਾਸਕ ਫੋਰਸ ਨੇ ਬਹੁਤ ਅੱਛਾ ਕੰਮ ਕੀਆ ਐਂਡ ਪੰਜਾਬ ਪੁਲਿਸ, ਔਰ ਹਮਨੇ ਬਹੁਤ ਕੁਛ ਪਕੜਾ ਹੈ, ਇੰਕਲੂਡਿੰਗ ਬਾਰਡਰ ਸਿਕਿਉਰਿਟੀ ਫੋਰਸ, ਇੰਕਲੂਡਿੰਗ ਕਸਟਮਸ, ਆ ਤੋ 1000 kilo ਸੇ ਉੱਪਰ ਹਮਾਰਾ ਹੈਰੋਇਨ ਪਕੜਾ ਗਿਆ ਪੰਜਾਬ ਕੇ ਬਾਰਡਰਸ ਪੇ, ਸਾਰੀ ਜਥੇਬੰਦੀ ਔਰ ਇੱਕ ਸਾਥ ਹਮ ਚੱਲ ਰਹੇ ਹੈ, ਕਿਉਂਕਿ ਨਸ਼ਾ ਹਮਨੇ ਖਤਮ ਕਰਨਾ ਹੈ ਪੰਜਾਬ।